ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਵੱਡੇ ਵੀਰ ਜੀ ਉਹਨਾਂ ਵੱਲੋਂ ਬਹੁਤ ਸਾਰਾ ਮਾਣ 10 ਲੱਖ ਦਮੜੇ ਮਾਇਆ ਅਰਦਾਸ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਖਜ਼ਾਨੇ ਭਰਪੂਰ ਕਰੇ, ਕਾਲ ਕੰਡ ਦੂਰ ਕਰੇ। ਆ ਸਾਡੇ ਥੋੜ੍ਹਾ ਜਿਹਾ ਭੁਲੇਖਾ ਪਊਗਾ ਅਤੇ ਹੋਰ ਆਪਾਂ ਗੱਲਾਂ ਬਾਤਾਂ ਕਰਾਂਗੇ ਗਾਂਹ ਜਾ ਕੇ। ਅਸੀਂ ਆ ਗਏ ਹਾਂ ਹਰੀ ਕੇ ਪੱਤਣ। ਉਹ ਤੁਹਾਨੂੰ ਦਰੱਖਤਾਂ ਦੇ ਓਹਲੇ ਦਰਿਆ ਵੇਖਦਾ ਹੋਊਗਾ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਵਧੀਆ। ਦੇਖੋ ਵਿਊ, ਵੇਖੋ ਵਿਊ, ਚੈੱਕ ਕਰੋ ਕਿਆ ਬਾਤ ਆ। ਇਹ ਪੰਜਾਬ ਵਰਗੀ ਰੀਸ ਕਿਤੇ ਨਹੀਂ ਲੱਭਣੀ ਪੰਜਾਬ ਚ। ਮੈਂ ਵੀਰ ਜੀ ਇੱਕ ਗੱਲ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੇ ਵੀ ਕਹੀ ਸੀਗੀ, ਵੱਧ ਤੋਂ ਵੱਧ ਰੁੱਖ ਲਾਓ ਅਤੇ ਜਦੋਂ ਰੁੱਖ ਲੱਗਣਗੇ ਆਹ ਚੀਜ਼ ਤੁਹਾਨੂੰ ਦਿਖੂਗੀ ਅਤੇ ਸਾਡਾ ਆਟੋਮੈਟਿਕ ਹੀ ਤਾਪਮਾਨ ਥੱਲੇ ਆਜੂ, ਜਿਹੜਾ ਕਿ ਅੱਜ ਦੇ ਟਾਈਮ 'ਤੇ 48 ਡਿਗਰੀ 45 ਡਿਗਰੀ 50 ਦੇ ਲਾਗੇ ਪਾਸੇ ਜਾ ਰਿਹਾ। ਅਤੇ ਆਹ ਲਓ ਜੀ, ਆਹ ਵਿਊ ਕਿਤੇ ਵੀ ਲੱਭਣਾ ਆਹ ਲਓ ਜੀ, ਆਹ ਦਿਸ ਇਜ਼ ਆ ਪੰਜਾਬ, ਦਿਸ ਕਾਲ ਦਿਸ ਪੰਜਾਬ ਬ੍ਰੋ। ਬਲਵਿੰਦਰ ਜਟਾਣੇ ਦੇ ਨਾਂ ਤੋਂ ਬਾਅਦ ਪੂਲੇ ਵਾਲਾ ਮੁੱਦਾ ਵੀ ਛਿੜ ਗਿਆ। ਪੂਲੇ ਵਾਲਾ ਫਿਰ ਤਾਂ ਛਿੜਿਆ ਨਾ ਵੀ ਉਹਦੇ ਪਰਿਵਾਰ ਨੂੰ ਸਾਰਾ ਖਤਮ ਕਰਤਾ ਸੀ, ਬਹੁਤ ਹੀ ਗੰਦਾ ਬੰਦਾ। ਤੇ ਪੂਲੇ ਦਾ ਵੇਖ ਲਓ ਅੰਤ ਵੀ ਫਿਰ ਕਿਦਾਂ ਹੋਇਆ, ਅੰਤ ਵੀ ਮਾੜਾ ਆਇਆ ਉਹਦਾ। ਕਹਿੰਦੇ ਬੁਰੇ ਕੰਮ ਦਾ ਬੁਰਾ ਨਤੀਜਾ, ਇਸ ਕਰਕੇ ਵੀਰ ਜੀ ਸਰਬੱਤ ਦਾ ਭਲਾ ਮੰਗਿਆ ਕਰੋ, ਕੁਛ ਨਹੀਂ ਲੈ ਜਾਣਾ ਵੀਰ ਜੀ, ਬਹੁਤ ਛੋਟੀ ਜ਼ਿੰਦਗੀ ਆ, ਇਹਨੂੰ ਜ਼ਿੰਦਗੀ ਨੂੰ ਜਿੰਨੀ ਛੋਟੀ ਆ ਓਨਾ ਸੁਨਹਿਰੀ ਤਰੀਕੇ ਨਾਲ ਜੀਓ, ਫਿਰ ਬਣਦੀ ਗੱਲ। ਠੀਕ ਹੈ ਵੀਰ ਜੀ, ਹੋਰ ਤੁਸੀਂ ਕੋਈ ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦਿਓ। ਸਪੈਸ਼ਲ ਗੱਲ ਕਰਨੀ ਸੀ ਕਿ ਆਹ ਜਿਹੜਾ ਰੋਡ ਤੇ ਆਪਾਂ ਚੜੇ ਆ, ਏਡਾ ਸਾਫ ਰੋਡ ਆ, ਗੱਡੀ ਮਾਸਾ ਕਿਤੇ ਹਿਲਦੀ ਨੀ, ਇੱਥੇ ਬਹੁਤ ਹੀ ਵਧੀਆ ਰੋਡ ਆ। ਬਾਕੀ ਤੁਹਾਨੂੰ ਜਾ ਕੇ ਪੂਰੀ ਗੱਲ ਬਾਤ ਕਰਦੇ ਬਹਿ ਕੇ ਉੱਥੇ। ਹਾਂਜੀ ਹਾਂਜੀ ਬਿਲਕੁਲ, ਆਪਾਂ ਲਾਈਕ ਨੂੰ ਪੜ੍ਹੀ ਕਰ ਹੀ ਨਹੀਂ ਰਹੇ, ਕੁਝ ਜਨਰਲ ਨੌਲੇਜ ਦੀਆਂ ਗੱਲਾਂ ਵਾ ਜਿਹੜੀਆਂ ਇਹ ਸਾਡਾ ਮਨ ਕਰਦਾ ਵੀ ਲੋਕਾਂ ਨਾਲ ਕੀਤੀਆਂ ਜਾਣ। ਕਿਉਂ ਭਾਈ ਹਾਂਜੀ, ਕੋਈ ਲਾਈਕ ਤੁਸੀਂ ਕੋਈ ਉਹ ਨਹੀਂ, ਕੋਈ ਲਾਈਕ ਕਰੋ ਕਮੈਂਟ ਕਰੋ ਕੋਈ ਚੱਕਰ ਨਹੀਂ ਭਾਅ ਜੀ, ਕੋਈ ਗੱਲ ਨਹੀਂ, ਬਸ ਵੇਖੋ ਤੁਸੀਂ ਗੱਲਾਂ ਕਰੋ ਸਾਡੇ ਨਾਲ, ਇੰਨਾ ਹੀ ਬੜਾ। ਅਤੇ ਬਾਕੀ ਆਪਾਂ ਖੜ੍ਹੇ ਹਾਂ, ਤੁਹਾਨੂੰ ਦੱਸਦੇ ਕਿੱਥੇ ਵੀਰ ਜੀ ਹੁਣ ਲੈਣ ਲੱਗੇ ਨੇ ਕੁਰਕਰੇ, ਜਿਨ੍ਹਾਂ ਨੂੰ ਕਹਿੰਦੇ ਨੇ 5 ਰੁਪਏ ਦੇ ਤੁਰਤਰੇ। ਚਾਲੀ ਕਿੰਨੇ? 20 ਪੰਜਾਬੀ ਆ ਗਿਆ।